पंजाब इस वेले वेख रहे हो तुसी, मैं हाँ सुरेंद्र डल्ला। पंजाब इस वेले विच गल करांगे पंजाब दे विच कोविड दे हालातां दी, इस तो अलावा गल करांगे पंजाब दे विच विगड़ रहे राजनीतिक समीकरणां दी और सियासी दूषणबाजी दी। सब तो पहला कोविड दी गल कर लईए। पंजाब दे विच कुल पॉजिटिव मरीजां दा आंकड़ा वध के 9094 तो भी पार हो गया। सरकारी रिकॉर्ड दे विच 9094 हुण तक पॉजिटिव हो चुके ने। पंजाब सरकार दे आखिरी मैडिकल बुलेटिन दे विच आंकड़े जारी किए गए, जिन्हां दे मुताबक हुण तक पंजाब 6277 लोग ठीक होकर अपने अपने घरां नूं जा चुके ने, जबकि 2587 हजे भी हस्पतालां च है। 58 ऑक्सीजन ते ने, 7 क्रिटिकल ने, वेंटिलेटर ते ने, और 230 लोग हुण तक दुनिया तो विदा होए ने। और बीते 24 घंटिया दौरान कल 9 लोगों के होर स्वर्गवास होने का ऐलान किया गया। गुरदासपुर 1, पटियाला 1, जलंधर 2, लुधियाना 4, कपूरथला 1 तो कुल 9 लोग दुनिया तो विदा हुए हैं। बीते 24 घंटिया दौरान 298 लोगों के पॉजिटिव होने का ऐलान किया गया। लुधियाने सब तो वध 49 ऐलाने गए हैं, जिन्हां दे विचों 4 हेल्थ केयर वर्कर ने। जलंधर 39 ऐलाने गए हैं, अमृतसर 28 ऐलाने गए हैं, इन्हां दे विचों 1 स्टाफ नर्स बीबी और 1 पुलिस का मुलाजम। संगरूर 15 ऐलाने गए ने, इत्थे 7 नवे केस ने मिल वर्करां दे। पटियाला 28 ऐलाने गए ने, इत्थे 12 पॉजिटिव संपर्कां चों ने, 2 सूबे तो बाहर दे यात्री यात्रा करन वाले ने। मोहाली 23 ने, इत्थे 2 नवे केस ने हेल्थ केयर वर्करस दे। गुरदासपुर 4 ने, 1 फॉरन रिटर्नड है और 3 लोकल ने नवे। पठानकोट 1 है। हुशियारपुर 4 ने, 1 की ट्रैवल हिस्ट्री गुजरात की है। शहीद भगत सिंह नगर 12 ने, 3 डोमैसटिक ट्रैवलर ने और 2 फॉरन रिटर्न ने। और 4 नवे केस इत्थे ओपीडी दी ने शहीद भगत सिंह नगर 12 चो, और 1 नवा केस है पुलिस परसोनल का। फरीदकोट 8 ने लोकल ने, 6 नवे ने, इन 6 पॉजिटिव संपर्कों चो ने। मुक्तसर 3 ने, 3 नवे केस ने ओपीडी के। फिरोजपुर 9 ने, 1 डोमैसटिक ट्रैवलर है, बाकी लोकल ने, 5 पॉजिटिव संपर्कों चो ने। फतेहगढ़ साहब 14 आए ने, ये 14 भी लोकल ने, बाकी 14 चो 7 का तो पता लग गया, 8 का 6 पॉजिटिव संपर्कों चो ने, 2 नवे ने, बाकी बारे जानकारी ली जा रही है। मोगे 16 ने, 1 केस फॉरन रिटर्न है, 8 पॉजिटिव संपर्कों चो ने, 1 जेल के विचाराधीन जेल इनमेट द जेल के विचाराधीन कैदी। कपूरथला 3 ने, 3 नवे केस ने। बठिंडा 17 ने, 2 डोमैसटिक ट्रैवलर ने, 1 जेल इनमेट बठिंडा दे विच भी है, 8 पॉजिटिव संपर्कों चो है। रोपड़ 1 है। फजिलका 24 आए ने, 4 इंटरस्टेट ट्रैवलर ने, 3 नवे केस ने इत्थे जिहड़े ओपीडी दे ने, 1 आशा वर्कर भी पॉजिटिव है फजिलका दे विच, और 5 नवे केस ने BSF दे। सो साढ़े पुलिस दे मुलाजम, BSF, हेल्थ वर्कर, ये सारे, और हुण तां मेल वर्कर भी आने लग गए, ये सारे इन्हां लई भी बहुत वड्डियां चुनौतियां ने कि इन्हां ने किवें अपना बचाव रखना है। 298 चों 17 दे विच जिहड़ी पॉजिटिव इन्फेक्शन है, उहदा सोर्स ऑफ इन्फेक्शन है, वह पंजाब तो बाहर है। और पंजाब दे 5 वड्डे शहरां दा जिक्र करूँगा, फिर पूरे पंजाब दे हर ज़िले दे एक्टिव केस दसूँगा। पंजाब च सब तो घट एक्टिव केस इस वक्त बरनाला च है, सिर्फ 12, उस तो बाद मानसा 13 च। सो बरनाला ते मानसा इस वक्त 12 ते 13 केस इत्थे एक एक ज़िले च हैगे ने। लुधियाने च एक्टिव केस 498 ने, जलंधर च एक्टिव केस 548, अमृतसर च 159 एक्टिव केस ने, संगरूर च 120 एक्टिव केस ने, पटियाला 437 एक्टिव केस ने, मोहाली 127 एक्टिव केस ने, गुरदासपुर 27 ने, पठानकोट 31 एक्टिव केस रह गए, तरन तारण 11 रह गए, माफ़ करना बरनाले तो भी घट ने, बरनाले 12 से हूँ तरन तारण का आंकड़ा आ गया मेरे को 11। हुशियारपुर 22 एक्टिव केस ने, शहीद भगत सिंह नगर 100 ने, फरीदकोट 54 ने, मुक्तसर 19 ने, फिरोजपुर 101 एक्टिव है, फतेहगढ़ साहब 60 एक्टिव ने, मोगा 41 एक्टिव ने, कपूरथला 31 एक्टिव ने, बठिंडा 59 एक्टिव ने, रोपड़ 37 एक्टिव ने, फजिलका 35 एक्टिव ने, और बरनाला 12 एक्टिव ने, मानसा 13 एक्टिव ने। कुल पंजाब 9094 का आंकड़ा है, जबकि 2587 एक्टिव ने। एक्टिव जिहड़े वख-वख हस्पतालां च ने, आइसोलेशन सेंटर च ने, कोविड केयर सेंटर च ने। 6277 ठीक होए ने, 230 दुनिया तो विदा हुए।
ਇਹ ਕੋਵਿਡ ਦਾ ਅਪਡੇਟ ਸੀ ਤੇ ਹੁਣ ਸਿਆਸੀ ਸਰਗਰਮੀਆਂ ਵਾਲੇ ਪਾਸੇ ਰੁਖ ਕਰਦੇ ਹਾਂ। ਪੰਜਾਬ ਦੇ ਵਿੱਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਨਾਲ ਗਰਮਾ ਗਿਆ। ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ ਤਿੱਖੀ ਬਿਆਨਬਾਜ਼ੀ ਹੋ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਇੱਕ ਵਾਰੀ ਫੇਰ ਕੈਪਟਨ ਅਮਰਿੰਦਰ ਸਿੰਘ ਤੇ ਵੱਖ-ਵੱਖ ਮੁੱਦਿਆਂ ਤੇ ਵੱਡਾ ਸਿਆਸੀ ਹਮਲਾ ਕੀਤਾ ਹੈ। ਕੈਪਟਨ ਅਮਰਿੰਦਰ ਦੀ ਸਰਕਾਰ ਵੱਲੋਂ ਮੀਡੀਆ ਜਿਹੜੀ ਸੋਸ਼ਲ ਮੀਡੀਆ ਟੀਮ ਹੈ ਉਹਦੀ ਉਹਨੂੰ ਮਜ਼ਬੂਤ ਕਰਨ ਲਈ ਫੰਡਾਂ 'ਤੇ ਵਿਚਾਰ ਹੋ ਰਿਹਾ ਅਤੇ ਇਸ ਗੱਲ 'ਤੇ ਵੀ ਅਕਾਲੀ ਦਲ ਨੇ ਕੈਪਟਨ ਅਮਰਿੰਦਰ ਦੀ ਸਰਕਾਰ ਨੂੰ ਨਿਸ਼ਾਨੇ 'ਤੇ ਲਿਆ। ਪਹਿਲਾਂ ਤਾਂ ਗੌਰਮੈਂਟ ਨੂੰ ਆਪਣੀਆਂ ਪ੍ਰਾਇਓਰਟੀਜ਼ ਠੀਕ ਕਰਨੀਆਂ ਚਾਹੀਦੀਆਂ। ਕੱਲ੍ਹ ਦੀ ਕੈਬਨਿਟ ਦਾ ਫੈਸਲਾ ਕਰ ਰਿਹਾ ਸੀ ਕਿ 7 ਕਰੋੜ ਰੁਪਈਆ ਸਰਕਾਰ ਖਰਚ ਕਰ ਰਹੀ ਹੈ ਸੋਸ਼ਲ ਮੀਡੀਆ ਟੀਮ ਹਾਇਰ ਕਰਨ ਵਾਸਤੇ। ਮੈਂ ਪੁੱਛਣਾ ਕਿ ਐਡਾ ਵੱਡਾ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਹੈ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਹੈੱਡ ਆਫਿਸ ਦੇ ਉੱਤੇ ਅਤੇ ਕਰੋਨਾ ਮਹਾਂਮਾਰੀ ਦੇ ਵਿੱਚ ਇਹ 7 ਕਰੋੜ ਰੁਪਈਆ ਵੇਸਟ ਕਰਨ ਦਾ ਤੁਹਾਨੂੰ ਕੀ ਚਾਅ ਹੈ? ਜੇ ਤੁਹਾਡੇ ਕੋਲ ਏਅਰਪੋਰਟ ਤੋਂ ਲੈ ਕੇ ਕੁਆਰੰਟੀਨ ਤੱਕ ਲਿਜਾਣ ਵਾਸਤੇ ਮੈਨਪਾਵਰ ਨਹੀਂ ਹੈ, ਫੋਰਸ ਨਹੀਂ ਹੈ, ਅਤੇ ਇਹੀ 7 ਕਰੋੜ ਤੁਸੀਂ ਕਿੰਨੇ ਸਾਬਕਾ ਸੈਨਿਕ ਵਿਚਾਰੇ ਰੁਜ਼ਗਾਰ ਵਾਸਤੇ ਵਿਹੜੇ ਤੁਰੇ ਫਿਰਦੇ ਜਿਹੜੇ ਵੈਲ ਟ੍ਰੇਨਡ ਹੈ ਵਧੀਆ ਤਰੀਕੇ ਨਾਲ ਡਿਊਟੀ ਕਰ ਸਕਦੇ ਆ, ਅਤੇ ਇਹ 20-25 ਟੀਚਰਾਂ ਦੀ ਡਿਊਟੀ ਲਗਾ ਕੇ ਉਹਨਾਂ ਨੂੰ ਇਸ ਪਾਸੇ ਉਲਝਾਉਣ ਨਾਲੋਂ ਤੁਸੀਂ ਉਹਨਾਂ ਨੂੰ ਜੋਬ ਦੇ ਦਿਓ। ਕੀ ਇਸ ਪਾਸੇ ਪਹਿਲ ਹੋਣੀ ਚਾਹੀਦੀ ਹੈ ਗੌਰਮੈਂਟ ਦੀ ਕਿ ਜੇ ਤੁਹਾਡੇ ਕੋਲ ਨਫਰੀ ਘੱਟ ਹੈ ਤਾਂ ਉਹ ਭਰਤੀ ਕਰੋ ਕਿ ਤੁਸੀਂ ਸੋਸ਼ਲ ਮੀਡੀਆ ਟੀਮਾਂ ਭਰਤੀ ਕਰੋ? ਅਧਿਆਪਕਾਂ ਦੀਆਂ ਡਿਊਟੀਆਂ ਕਦੀ ਖੱਡਾਂ 'ਤੇ ਲਾ ਦਿਓ ਰੇਤਾ ਚੈੱਕ ਕਰਨ ਵਾਸਤੇ, ਕਦੀ ਸ਼ਰਾਬ ਦੀਆਂ ਫੈਕਟਰੀਆਂ ਦੇ ਵਿੱਚ ਲਾ ਦਿਓ ਸ਼ਰਾਬ ਚੈੱਕ ਕਰਨ ਵਾਸਤੇ। ਪ੍ਰਾਇਮਰੀ ਕਲਾਸ ਦੇ ਟੀਚਰ ਹੈ, ਇਹਨਾਂ ਨੂੰ ਤੁਸੀਂ ਕਹੋ ਕਿ ਸਕੂਲ ਦਾ ਮਾਹੌਲ ਬਣਾ ਕੇ ਰੱਖੋ, ਸਕੂਲ ਦਾ ਕੈਂਪਸ ਮੇਨਟੇਨ ਕਰਕੇ ਰੱਖੋ, ਬੱਚਿਆਂ ਨੂੰ ਕਿਤਾਬਾਂ ਭੇਜੋ, ਬੱਚਿਆਂ ਨੂੰ ਟੈਲੀਫੋਨ 'ਤੇ ਹੌਸਲਾ ਦਿਓ, ਪੇਰੈਂਟਸ ਦੀਆਂ ਜਿਹੜੀਆਂ ਚਿੰਤਾਵਾਂ ਨੇ ਉਹਨਾਂ ਦੀ ਟੈਨਸ਼ਨ ਹੈ ਉਹ ਦੂਰ ਕਰੋ। ਪਰ ਅੱਜ ਤੁਸੀਂ ਇਹਨਾਂ ਨੂੰ ਇੰਟਰਨੈਸ਼ਨਲ ਏਅਰਪੋਰਟ 'ਤੇ ਪੈਸੰਜਰਾਂ ਦੇ ਸਾਹਮਣੇ ਐਕਸਪੋਜ਼ ਕਰ ਰਹੇ ਹੋ NRIs ਨੂੰ ਦੂਜਿਆਂ ਨੂੰ, ਅਤੇ ਜਿੱਦਣ ਸਕੂਲ ਖੁੱਲ੍ਹ ਗਏ ਇਹਨਾਂ ਨੇ ਛੋਟੇ ਛੋਟੇ ਬੱਚਿਆਂ ਦੇ ਵਿੱਚ ਜਾਣਾ, ਕੀ ਉਹ ਰਿਸਕ ਤੁਸੀਂ ਕੈਲਕੂਲੇਟ ਕੀਤਾ? ਉੱਧਰ ਰਵਨੀਤ ਸਿੰਘ ਬਿੱਟੂ ਦੇ ਇੱਕ ਬਿਆਨ ਤੋਂ ਬਾਅਦ ਦਲਜੀਤ ਸਿੰਘ ਚੀਮਾ ਨੇ ਵੀ ਪਲਟਵਾਰ ਕੀਤਾ। ਉਹ ਗੱਲ ਇਹ ਹੈ ਕਿ ਸਿੰਘ ਸਾਹਿਬ ਜਿਹੜੇ ਜਥੇਦਾਰ ਹੁੰਦੇ ਆ ਅਕਾਲ ਤਖਤ ਸਾਹਿਬ ਦੇ, ਉਸੇ ਕੌਮ ਦੀ ਸਰਮੌਰ ਹਸਤੀ ਹੁੰਦੀ, ਇਸ ਕਰਕੇ ਜਦੋਂ ਰਵਨੀਤ ਬਿੱਟੂ ਬੋਲਦਾ ਤਾਂ ਰਵਨੀਤ ਬਿੱਟੂ ਨਹੀਂ ਬੋਲਦਾ, ਉਹਦੇ ਪਿੱਛੇ ਸੋਨੀਆ ਗਾਂਧੀ ਬੋਲਦੀ ਹੈ, ਉਹਦੇ ਪਿੱਛੇ ਰਾਹੁਲ ਗਾਂਧੀ ਬੋਲਦਾ, ਉਹਦੇ ਪਿੱਛੇ ਕੈਪਟਨ ਅਮਰਿੰਦਰ ਸਿੰਘ ਬੋਲਦੇ, ਉਹਦੇ ਪਿੱਛੇ ਕਾਂਗਰਸ ਦੀ ਸੋਚ ਬੋਲਦੀ। ਨਹੀਂ ਤਾਂ ਕਿੱਦਾਂ ਹੋ ਸਕਦਾ ਕਿ ਤੁਸੀਂ ਜਿਹੜੀ ਸਿੱਖ ਕੌਮ ਦੀ ਐਡੀ ਸਤਿਕਾਰਤ ਹਸਤੀ ਆ ਉਹਦੇ ਬਾਰੇ ਬਿਆਨ ਦਿਓ ਅਤੇ ਤੁਹਾਡੀ ਪਾਰਟੀ ਦੇ ਵਿੱਚੋਂ ਕੋਈ ਤੁਹਾਨੂੰ ਟੋਕੇ ਨਾ, ਕਿਉਂਕਿ ਜਾਣ ਬੁੱਝ ਕੇ ਕੁਹਾਇਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਕਦੀ ਵੀ ਕਿਸੇ ਗਲਤ ਅੰਸਰ ਨੂੰ ਸਪੋਰਟ ਨਹੀਂ ਕੀਤਾ, ਕਦੀ ਕਿਸੇ ਉਸ ਵਿਅਕਤੀ ਨੂੰ ਸਪੋਰਟ ਨਹੀਂ ਕੀਤਾ ਜਿਹਦੀ ਸੋਚ ਹਿੰਦੁਸਤਾਨ ਦੇ ਦੇਸ਼ ਦੇ ਖਿਲਾਫ ਹੋ, ਕਿਸੇ ਵੀ ਜਿਹੜੀ ਹੈ ਦੇਸ਼ ਨੂੰ ਤੋੜਨ ਦੀ ਸਾਜਿਸ਼ ਦਾ ਸਮਰਥਨ ਕਦੀ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਕੀਤਾ। ਪਰ ਸਾਨੂੰ ਲਾਇਸੈਂਸ ਬਿੱਟੂ ਵਰਗਿਆਂ ਤੋਂ ਲੈਣ ਦੀ ਲੋੜ ਨਹੀਂ ਹੈ। ਜੋ ਰੋਡ ਸ਼੍ਰੋਮਣੀ ਅਕਾਲੀ ਦਲ ਦਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਉਹ ਇਹਨਾਂ ਨੂੰ ਕਿਤਾਬਾਂ ਦੇ ਵਿੱਚ ਪੜ੍ਹਨਾ ਚਾਹੀਦਾ, ਉੱਤੋਂ ਕੁਝ ਸਿੱਖਣਾ ਚਾਹੀਦਾ ਫਿਰ ਬੋਲਣਾ ਚਾਹੀਦਾ। ਇਸ ਕਰਕੇ ਸਿੰਘ ਸਾਹਿਬ ਦੀ ਹਰ ਗੱਲ ਦੇ ਉੱਤੇ ਇਸ ਤਰ੍ਹਾਂ ਦਾ ਪ੍ਰਤੀਕਰਮ ਦੇਣਾ ਇਹ ਮਤਭਾਗ। ਉੱਧਰ ਅਮਨ ਅਰੋੜਾ ਨੇ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਅਧਿਆਪਕਾਂ ਦੀ ਡਿਊਟੀ ਏਅਰਪੋਰਟ 'ਤੇ ਅਤੇ ਵਿਦੇਸ਼ ਤੋਂ ਆਉਣ ਵਾਲੇ ਲੋਕਾਂ ਨੂੰ ਕੁਆਰੰਟਾਈਨ ਕਰਨ ਦੇ ਲਈ ਲਾਈ ਗਈ ਹੈ। ਰਿਐਕਸ਼ਨ ਸੁਣਦੇ ਹਾਂ ਅਮਨ ਅਰੋੜਾ ਦਾ। ਦੇਖੋ, ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਜੋ ਟੀਚਰਾਂ ਦੇ ਔਰ ਵਿੱਦਿਆ ਦੇ ਪ੍ਰਤੀ ਜੋ ਨੈਗੇਟਿਵ ਐਟੀਚਿਊਡ ਬੜੇ ਲੰਮੇ ਸਮੇਂ ਤੋਂ ਬਣਿਆ ਹੋਇਆ ਹੈ ਉਹ ਅੱਜ ਇੱਕ ਵਾਰ ਫਿਰ ਦੁਬਾਰਾ ਜੱਗ ਜ਼ਾਹਰ ਹੋਇਆ। ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਪਹਿਲਾਂ ਟੀਚਰਸ ਦੀ ਡਿਊਟੀਆਂ ਲਾਈਆਂ ਗਈਆਂ ਡਿਸਟਿਲਰੀਆਂ ਦੇ ਉੱਪਰ, ਤਾਂ ਕਿ ਇਲੀਗਲ ਸ਼ਰਾਬ ਦੀ ਰੋਕਥਾਮ ਕੀਤੀ ਜਾਵੇ। ਜਿਹੜਾ ਕੰਮ ਪੁਲਿਸ ਨਹੀਂ ਐਕਸਾਈਜ਼ ਮਹਿਕਮਾ ਨਹੀਂ ਕਰ ਸਕਿਆ ਉਹ ਟੀਚਰਾਂ ਨੂੰ ਕਿਹਾ ਗਿਆ। ਉਸ ਤੋਂ ਬਾਅਦ ਸਾਰੀ ਰਾਤ ਦੀਆਂ ਡਿਊਟੀਆਂ ਮਾਈਨਿੰਗ ਦੀਆਂ ਦੇ ਉੱਪਰ ਲਾਈਆਂ ਗਈਆਂ ਤਾਂ ਕਿ ਮਾਈਨਿੰਗ ਮਾਫੀਆ ਨੂੰ ਰੋਕਿਆ ਜਾਵੇ, ਖੱਡਾਂ ਦੇ ਉੱਪਰ ਲਾਇਆ ਗਿਆ। ਉਸ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇੰਟਰਸਟੇਟ ਸਰਹੱਦਾਂ ਨੇ ਉਹਦੇ ਉੱਪਰ ਟੀਚਰਾਂ ਦੀ ਡਿਊਟੀ ਲਾਈ ਗਈ, ਅਤੇ ਹੁਣ ਜਿਹੜਾ ਨਵਾਂ ਫਰਮਾਨ ਪੰਜਾਬ ਸਰਕਾਰ ਨੇ ਜਾਰੀ ਕੀਤਾ ਜਿਸ ਦੇ ਵਿੱਚ ਜਿਹੜੇ ਬਾਹਰਲੇ ਮੁਲਕਾਂ ਤੋਂ ਜਾਂ ਬਾਹਰਲੇ ਸਟੇਟਸ ਤੋਂ ਪੰਜਾਬ ਦੇ ਵਿੱਚ ਆਉਣਗੇ ਏਅਰਪੋਰਟਸ ਤੋਂ ਲੈ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਕੁਆਰੰਟੀਨ ਕਰਨ ਦੀ ਜ਼ਿੰਮੇਵਾਰੀ ਟੀਚਰਾਂ ਨੂੰ ਦਿੱਤੀ ਗਈ ਹੈ। ਟੀਚਰ ਉਹ ਨੇ ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਜਿਨ੍ਹਾਂ ਦੇ ਮੋਢਿਆਂ ਦੇ ਉੱਪਰ ਮੁਲਕ ਦੇ ਦਾ ਭਵਿੱਖ ਬਣਾਉਣ ਦੀ ਜ਼ਿੰਮੇਵਾਰੀ ਦੀ ਹੋਣੀ ਚਾਹੀਦੀ ਹੈ। ਅਤੇ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਹਾਲਾਤਾਂ ਦੇ ਵਿੱਚ ਜਦਕਿ ਸਕੂਲ ਦੁਬਾਰਾ ਖੁੱਲ੍ਹ ਚੁੱਕੇ ਨੇ, ਔਨਲਾਈਨ ਟੀਚਿੰਗ ਹੈ ਜਿਹੜੀ ਉਹ ਦੁਬਾਰਾ ਸ਼ੁਰੂ ਹੋ ਚੁੱਕੀ ਹੈ,
पंजाब सरकार दा टीचरां तों टीचिंग दा काम लैण दी बजाए मैं समझदा कि होर सारे दे सारे काम है जिहड़ा ਉਹ ਲੈਣਾ ਚਾਹੁੰਦੀ ਹੈ ਜਿਹੜਾ ਕਿ ਮੈਂ ਸਮਝਦਾ ਕਿ ਪੰਜਾਬ ਸਰਕਾਰ ਦਾ ਨੈਗੇਟਿਵ ਇੱਕ ਨਕਾਰਾਤਮਕ ਰਵੱਈਆ ਜਿਹੜਾ ਵਿੱਦਿਆ ਦੇ ਪ੍ਰਤੀ ਵਿਦਿਆਰਥੀਆਂ ਦੇ ਪ੍ਰਤੀ ਅਤੇ ਟੀਚਰਸ ਦੇ ਪ੍ਰਤੀ ਜਿਹੜਾ ਨਜ਼ਰੀਆ ਬਣਿਆ ਹੋਇਆ ਮੈਂ ਸਮਝਦਾ ਕਿ ਬੇਹੱਦ ਨਿੰਦਣਯੋਗ ਹੈ। ਉੱਧਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਕੱਲ੍ਹ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਦੀ ਬੈਠਕ ਕੀਤੀ ਗਈ ਜਿਸ ਦੇ ਵਿੱਚ ਕਈ ਲੀਡਰ ਸ਼ਾਮਿਲ ਹੋਏ। ਇਸ ਵਿੱਚ ਲਗਭਗ 8 ਮਤੇ ਪਾਸ ਕੀਤੇ ਗਏ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਨੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦਾ ਐਲਾਨ ਕੀਤਾ ਔਰ ਉਹ ਵੀ ਨਾਲ ਮਿਲ ਕੇ ਪੰਥਕ ਅਕਾਲੀ ਲਹਿਰ ਦੇ। ਹਾਲਾਂਕਿ ਰਣਜੀਤ ਸਿੰਘ ਬ੍ਰਹਮਪੁਰਾ ਉਹਨਾਂ ਨੇ ਇੱਕ ਬਿਆਨ ਦਿੱਤਾ ਬੜਾ ਤਿੱਖਾ ਸੇਵਾ ਸਿੰਘ ਸੇਖਵਾਂ ਅਤੇ ਵੀਰ ਦਵਿੰਦਰ ਸਿੰਘ ਦੇ ਬਾਰੇ ਵੀ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ। ਤੁਸੀਂ ਅੱਜ ਅਸਤੀਫੇ ਪ੍ਰਵਾਨ ਕਰ ਲਏ ਵੀਰ ਦਵਿੰਦਰ ਸਿੰਘ? ਅਸੀਂ ਅਸਤੀਫੇ ਨਹੀਂ ਪ੍ਰਵਾਨ ਕੀਤੇ, ਅਸੀਂ ਇਹਨਾਂ ਮੁੱਢਲੀ ਮੈਂਬਰਸ਼ਿਪ ਤੋਂ ਅਸੀਂ ਡਿਸਮਿਸ ਹੀ ਕਰ ਦਿੱਤਾ। ਸਮਾਗਮ ਬਾਕੀ ਇਹ ਆ ਵੀ ਮੈਂ ਅਕਾਲ ਤਖ਼ਤ ਸਾਹਿਬ ਮੇਰੇ ਸਾਥੀ ਜਿਹੜੇ ਆ ਅਸੀਂ ਅੱਜ ਲਿਖਤੀ ਇੱਕ ਮਤਾ ਵੀ ਪਾਇਆ। ਹਾਂਜੀ, ਮੇਰਾ ਮਤਲਬ ਇਹ ਆ ਵੀ ਅਸੀਂ ਮਤਾ ਵੀ ਇੱਕ ਪਾ ਰਹੇ ਹਾਂ ਵੀ ਇਹ ਲੋਕ ਦਰਬਾਰ ਸਾਹਿਬ ਜਾ ਕੇ ਅਰਦਾਸਾਂ ਕਰਕੇ ਸਾਹਮਣੇ TV ਵਾਲਿਆਂ ਦੇ ਸਭ ਕੁਝ ਰਿਕਾਰਡ ਵੀ ਹੁੰਦਾ ਅਤੇ ਇਹ ਲੋਕ ਉੱਥੇ ਜਾ ਕੇ ਉਹਨਾਂ ਤੋਂ ਭੱਜ ਜਾਂਦੇ ਆ। ਜਿਹੜੇ ਭੱਜ ਜਾਂਦੇ ਆ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਉਹਨਾਂ ਦਾ ਕੋਈ ਨਿਯਮ ਬਣਾਉਣਾ ਚਾਹੀਦਾ, ਪਖੰਡ ਬਣਾਇਆ ਇਹਨਾਂ ਲੋਕਾਂ ਨੇ। ਅੱਜ ਕੋਰ ਕਮੇਟੀ ਦੀ ਅਤੇ ਸਾਡਾ ਜਿਹੜੇ ਯੂਥ ਵਿੰਗ ਆ ਜਾਂ ਫੈਡਰੇਸ਼ਨ ਆ ਇਹ ਦੋ ਮੀਟਿੰਗਾਂ ਹੋਈਆਂ ਨੇ। ਪਹਿਲਾਂ ਕੋਰ ਕਮੇਟੀ ਦੀ ਹੋਈ, ਫਿਰ ਕੋਰ ਕਮੇਟੀ ਦੀ ਅਤੇ ਨੌਜਵਾਨਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਹੋਈ। ਉਹਦੇ ਵਿੱਚ ਸਭ ਤੋਂ ਜਿਹੜਾ ਇੱਕ ਪਹਿਲਾਂ ਫੈਸਲਾ ਕੀਤਾ ਉਹ ਤਾਂ ਇਹ ਕੀਤਾ ਕਿ ਭਾਈ ਜਿਹਾ ਰਣਜੀਤ ਸਿੰਘ ਆ ਜਿਹੜੇ ਸ਼੍ਰੋਮਣੀ ਅਕਾਲ ਤਖ਼ਤ ਆਪਣੇ ਅਕਾਲ ਤਖ਼ਤ ਸਾਹਿਬ ਦੇ ਪੁਰਾਣੇ ਪੰਥਕ ਅਕਾਲੀ ਲੈ ਉਹ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਣਗੀਆਂ ਉਹ ਲੜਨਗੇ ਅਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਅੱਛਾ, ਦੂਸਰਾ ਇਹ ਆ ਕਿ ਸਾਡੇ ਜਿਹੜੇ ਦੋ ਬੰਦੇ ਚਲੇ ਗਏ, 7 ਬੰਦੇ ਸੀਗੇ ਸਾਡੇ ਪਹਿਲਾਂ ਕੋਰ ਕਮੇਟੀ ਦੇ, 2 ਗਏ ਨੇ, 5 ਅੱਜ ਇੱਥੇ ਹਾਜ਼ਰ ਸੀਗੇ ਸਾਰੇ। ਉਹਨਾਂ 'ਚ ਵੀ ਇਹਨਾਂ ਦਾ ਵੀ ਨਾਮ ਲਈ ਗਏ, ਉਹ ਆਪਣੇ ਵਡਾਲੀ ਸਾਹਿਬ ਉਹਨਾਂ ਦਾ ਵੀ ਨਾਮ ਲਈ ਗਏ। ਇੱਦਾਂ ਕਰਕੇ ਉਹਨਾਂ ਨੇ ਬੜਾ ਭੁਲੇਖਾ ਪਾਇਆ। ਬ੍ਰਹਮਪੁਰਾ ਸਾਹਿਬ ਵੀ ਤੁਰੇ ਆਉਂਦੇ ਸਟੇਜ ਦੇ ਉੱਤੇ, ਇਤਨੀਆਂ ਗੱਲਾਂ ਗੁੱਲਾਂ ਕਰਕੇ ਇੱਕ ਦਾਅਵੇ ਦਿੱਤਾ ਬਈ ਇਹ ਇੱਕ ਵੱਡਾ ਅਕਾਲੀ ਦਲ ਬਣ ਰਿਹਾ ਵਾ ਅਤੇ ਅਸੀਂ ਅੱਜ ਸਾਰੇ ਇਕੱਠੇ ਹੋ ਗਏ, ਉਹ ਤੁਹਾਡੇ ਸਾਹਮਣੇ ਆ। ਮੈਂ ਢੀਂਸਾ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਇਕੱਠੇ ਹੀ 30-40 ਸਾਲ ਕੰਮ ਕੀਤਾ ਵਾ, ਤੋ ਉਹਦੇ ਵਿੱਚ ਸਾਡਾ ਆਪੋ ਵੀ ਬੜਾ ਪਿਆਰ ਰਿਹਾ। ਮੈਂ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਤੁਰੇ ਫਿਰਦੇ ਨੇ ਅਤੇ ਕੋਈ ਨਵਾਂ ਅਕਾਲੀ ਦਲ ਬਣਾਉਣਾ ਚਾਹੁੰਦੇ ਨੇ ਅਤੇ ਇਹ ਮੇਰੇ ਕੋਲ ਆਪ ਹੀ ਆਏ ਸੀਗੇ 2-3 ਵਾਰਾਂ ਮੈਨੂੰ ਮਿਲੇ, ਨਾਲ ਸ਼ੇਖਵਾਂ ਸਾਹਿਬ ਵੀ ਸੀਗੇ ਮੇਰੇ ਘਰ ਆਏ। ਮੈਂ ਢੀਂਸਾ ਸਾਹਿਬ ਨੂੰ ਕਿਹਾ, ਢੀਂਸਾ ਸਾਹਿਬ ਮੈਨੂੰ ਪਤਾ ਲੱਗਾ ਕਿ ਤੁਸੀਂ ਨਵੀਂ ਪਾਰਟੀ ਖੜ੍ਹੀ ਕਰ ਰਹੇ ਹਾਂ, ਨਵੀਂ ਕਾਹਦੇ ਵਾਸਤੇ ਕਰ ਰਹੇ ਹਾਂ, ਅੱਗੇ ਹੀ ਬਹੁਤ ਪਾਰਟੀਆਂ ਨੇ, ਪੰਥ 'ਚ ਫੋਟੀ ਜਿਹੜੀ ਹੋਰ ਨਾ ਆਪਾਂ ਪਾਈਏ, ਇਕੱਠੀਆਂ ਸਟੇਜਾਂ 'ਤੇ ਆਪਾਂ ਕੰਮ ਕਰਦੇ ਰਹੇ ਹਾਂ ਅਤੇ ਪਾਰਟੀ ਬਣਾਉਣ ਲੱਗਿਆਂ ਆਪਾਂ ਕੀ ਮੁੱਦਾ ਲਿਖ ਕੇ ਤੁਸੀਂ ਦੱਸੋਗੇ ਅਤੇ ਤੁਸੀਂ ਕਿਉਂ ਇਸ ਤਰ੍ਹਾਂ ਕਰਦੇ? ਅਤੇ ਮੈਂ ਕਿਹਾ ਲੈ ਮੈਂ ਸਟੈਪ ਡਾਊਨ ਕਰ ਜਾਂਦਾ, ਮੈਨੂੰ ਜਿੱਥੇ ਤੁਸੀਂ ਮਰਜ਼ੀ ਇਕੱਠ ਕਰ ਲਓ, ਮੈਂ ਤੇਰੇ ਗੱਲ 'ਚ ਹੱਥ ਪਾ ਦੇਣਾ, ਤੂੰ ਮੇਰਾ ਜਰਨੈਲ ਅਤੇ ਮੈਂ ਤੇਰਾ ਸਿਪਾਹੀ ਬਣ ਜਾਣਾ। ਇਹ ਉਹਨੂੰ ਆਖੋ ਇੱਥੇ ਹੱਥ ਰੱਖ ਕੇ ਅੰਮ੍ਰਿਤਸਰ ਨਾਲ ਮੂੰਹ ਕਰਕੇ ਗੱਲ ਕਰ। ਚਲੋ, ਉਹ ਕਹਿੰਦੇ 3-4 ਦਿਨ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਅਤੇ 3-4 ਦਿਨ ਤਾਂ ਫਿਰ ਆਏ ਨਹੀਂ, ਉਹਨਾਂ ਜਾ ਕੇ ਉੱਥੇ ਪਾਰਟੀ ਬਣਾ ਲਈ ਅਤੇ ਉਹਦੇ ਵਿੱਚ ਉਹ ਆਪਣਾ ਵੀਰ ਦਵਿੰਦਰ ਆ ਅਤੇ ਇੱਕ ਉਹ ਸ਼ੇਖਵਾਂ ਉਹ ਵਿੱਚ ਚਲਾ ਗਿਆ। ਚਲੋ ਚਲੇ ਗਏ। ਹੁਣ ਵੇਖੋ ਨਾ ਜੀ, ਇਹਨਾਂ ਨੂੰ ਕੋਈ ਨਾ ਤਾਂ ਰੱਬ ਦਾ ਡਰ ਹੈ, ਨਾ ਇਹਨਾਂ ਲੋਕਾਂ ਨੂੰ ਪਤਾ ਨਹੀਂ ਇਹਨਾਂ ਲੈਣਾ ਕੀ ਹੈ, ਐਵੇਂ ਭੱਜੇ ਫਿਰਦੇ, ਇਹਨਾਂ ਦਾ ਦਮ 'ਚ ਟੁੱਟ ਜਾਣਾ ਇਸ ਤਰ੍ਹਾਂ ਹੀ, ਇਹਨਾਂ ਕਿਸੇ ਬੰਦੇ ਨਹੀਂ ਲੱਗਣਾ, ਇਹਨਾਂ ਨੂੰ ਕੁਛ ਨਹੀਂ ਮਿਲਣਾ। ਉੱਧਰ ਸੁਖਪਾਲ ਸਿੰਘ ਖਹਿਰਾ ਨੇ ਇੱਕ ਵਾਰੀ ਫਿਰ ਵੱਡਾ ਸਿਆਸੀ ਬਿਆਨ ਦਿੱਤਾ ਹੈ। ਪੰਜਾਬ 'ਚ ਸਿਆਸੀ ਮਾਹੌਲ ਪੂਰੀ ਤਰ੍ਹਾਂ ਨਾਲ ਗਰਮ ਹੈ। ਮੈਂ ਤਾਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਪਰਦਾ ਫਾਸ਼ ਹੋ ਰਿਹਾ, ਇਹਦਾ ਮਤਲਬ ਜਿਹੜੇ ਉਹ ਕਹਿੰਦੇ ਕਿ ਅਸੀਂ ਸਿੱਖਾਂ ਦੇ ਹਮੇਤੀ ਹਤੈਸ਼ੀ ਹਾਂ, ਇਹ ਕੰਮ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਸੀਗਾ ਜਿਹੜੀ ਕਹਿੰਦੀ ਅਸੀਂ ਘੱਟ ਗਿਣਤੀਆਂ ਦੇ ਲੰਬੜਦਾਰ ਹਾਂ, ਅਸੀਂ ਘੱਟ ਗਿਣਤੀਆਂ ਦੇ ਰਖਵਾਲੇ ਹਾਂ ਅਤੇ ਹੁਣ ਘੱਟ ਗਿਣਤੀਆਂ 'ਤੇ ਸਿੱਖਾਂ 'ਤੇ ਗਰੀਬ ਦਲਿਤਾਂ 'ਤੇ ਜੋ ਅੱਤਿਆਚਾਰ ਹੋ ਰਿਹਾ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਮਿੰਟ ਵੀ ਮੂੰਹ ਨਹੀਂ ਖੁੱਲ੍ਹਿਆ। ਔਰ ਦੂਜਾ ਅਫਸੋਸ ਮੈਨੂੰ ਆਮ ਆਦਮੀ ਪਾਰਟੀ 'ਤੇ ਆ। ਦੇਖੋ, ਆਮ ਆਦਮੀ ਪਾਰਟੀ ਪ੍ਰਿੰਸੀਪਲ ਓਪੋਜੀਸ਼ਨ ਪਾਰਟੀ ਆ। ਅੱਜ ਜਿਹੜੇ ਹਲਕੇ ਦੇ ਵਿੱਚ ਚੱਲੇ ਹਾਂ ਅਸੀਂ, ਉਹ ਬੁਢਲਾਡਾ ਹਲਕੇ 'ਚ ਆਮ ਆਦਮੀ ਪਾਰਟੀ ਦਾ MLA ਆ ਬੁੱਧ ਰਾਮ ਪ੍ਰਿੰਸੀਪਲ, ਉਹਦੇ ਘਰ ਤੱਕ ਨਹੀਂ ਗਿਆ ਅਫਸੋਸ ਕਰਨ ਵਾਸਤੇ, ਉਹਦਾ ਹਾਲ ਪੁੱਛਣ ਵਾਸਤੇ। ਔਰ ਦਲਿਤ ਜਿਹੜਾ ਹੈ ਇੱਕ ਨਜਾਇਜ਼ ਬੁਢਲਾਡਾ ਹਲਕੇ ਦਾ ਜਿਹੜਾ ਮੈਂ ਜ਼ਿਕਰ ਕਰ ਰਿਹਾ, ਇਹ ਨੌਜਵਾਨ ਇਹ ਅਚਾਨਕ ਪਿੰਡ ਮਾਨਸਾ ਜ਼ਿਲ੍ਹਾ
ਇਹ ਬੁਢਲਾਡੇ ਹਲਕੇ ਦਾ ਵਾ ਲੇਕਿਨ ਆਮ ਆਦਮੀ ਪਾਰਟੀ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲ ਰਿਹਾ ਇਸ ਕਾਲੇ ਕਾਨੂੰਨ ਦੇ ਖਿਲਾਫ ਔਰ ਕੇਜਰੀਵਾਲ ਸਾਹਿਬ ਨੇ ਜਦੋਂ ਬਣਾਇਆ ਸੀ ਲੀਡਰ ਆਫ ਆਪੋਜੀਸ਼ਨ ਜਦੋਂ ਮੈਨੂੰ ਹਟਾ ਕੇ ਕਿ ਅਸੀਂ ਦਲਿਤ ਨੂੰ ਬਣਾ ਰਹੇ ਹਾਂ ਕਿਉਂਕਿ ਦਲਿਤਾਂ ਦੀ ਹਿਫਾਜ਼ਤ ਕਰਨਾ ਸਾਡੀ ਪਾਰਟੀ ਦਾ ਮੁੱਖ ਏਜੰਡਾ ਹੋਵੇਗਾ ਤੇ ਅੱਜ ਦਲਿਤਾਂ ਦੇ ਉੱਤੇ ਅਤਿਆਚਾਰ ਹੋ ਰਿਹਾ ਨੌਜਵਾਨਾਂ ਨੂੰ ਯੁਆਪਾ 'ਚ ਫਸਾਇਆ ਜਾ ਰਿਹਾ।